ਅਸਲਾਮ ਅਲੈਕੁਮ ਸਜਣੋ ਤੇ ਬੇਲੀਓ, ਉਮੀਦ ਕਰਨਾ ਕਿ ਸਾਰੇ ਦੋਸਤ ਅਹਬਾਬ ਅੱਲਾਹ ਪਾਕ ਦੇ ਫਜ਼ਲ ਤੇ ਕਰਮ ਦੇ ਨਾਲ ਹੈਰੀਅਤ ਨਾਲ ਹੁੰਦੇ। ਅੱਜ ਦਿਨ ਜੀ ਜੁਮਾਤੁਲ ਮੁਬਾਰਕ ਦਾ, ਤੇ ਇਸ ਟਾਈਮ ਰਾਣਾ ਸਫਿਆਨ ਸਾਹਿਬ ਦੇ ਡੇਰੇ ਤੇ ਮੌਜੂਦ ਆ। ਤੇ ਮਾਸ਼ਾਅੱਲਾ ਜੀ ਰਾਣਾ ਸਾਹਿਬ ਇੱਕ ਦਫਾ ਫੇਰ ਮਿਹਨਤ ਕਰਕੇ ਦੋਸਤਾਂ ਵਾਸਤੇ 4 ਟਾਪ ਕਲਾਸ ਜਾਨਵਰ ਲੈ ਕੇ ਆਏ ਨੇ। ਸਾਰੇ ਜਾਨਵਰਾਂ ਦੀ ਤਸੱਲੀ ਕਰਾਉਂਦੇ ਆ ਤੇ ਇਹਨਾਂ ਦਾ ਜਿਹੜਾ ਰੇਟ ਹੈ ਉਹ ਵੀ ਮਲੂਮ ਕਰਨੇ ਆ। ਰਾਣਾ ਸਾਹਿਬ ਆਓ ਜੀ ਸਾਹਮਣੇ ਜੀ। ਅਸਲਾਮ ਅਲੈਕੁਮ ਜੀ। ਵਾਲੇਕੁਮ ਸਲਾਮ ਭਾਈ ਫਰਾਜ਼ ਸਾਹਿਬ, ਕੀ ਹਾਲ? ਠੀਕ ਹੋ ਤੁਸੀਂ? ਅਸੀਂ ਠੀਕ ਹੈ ਜੀ। ਰਾਣਾ ਸਾਹਿਬ ਅੱਲਾਹ ਪਾਕ ਦਾ ਬੜਾ ਸ਼ੁਕਰ, ਉਹਦੀ ਜ਼ਾਤ ਦਾ ਕਰਮ ਹੈ। ਆਲਰੇਡੀ ਸਾਰੇ ਦੋਸਤ ਜਨਾਬ ਦੇ ਨਾਮ ਤੋਂ, ਜਨਾਬ ਦੇ ਕੰਮ ਤੋਂ ਵਾਕਫ ਨੇ। ਬਾਅਦ ਵਿੱਚ ਥੋੜ੍ਹਾ ਜਿਹਾ ਰੈਸਟ ਤੁਸੀਂ ਕਰਦੇ ਹੋ, ਗੈਪ ਹੁੰਦਾ ਹੈ, ਤੇ ਦੋਸਤਾਂ ਨੂੰ ਫੇਰ ਆਪਣਾ ਤੇ ਡੇਰੇ ਦਾ ਵੀ ਮੁਕੰਮਲ ਤਾਰਫ ਕਰਵਾ ਦੇ। ਫਰਾਜ਼ ਸਾਹਿਬ ਨਾਮ ਰਾਣਾ ਸਫਿਆਨ ਹੈ, ਪਿੰਡ ਸਾਨੇ ਵਾਲੀ ਹੈ, ਤਹਿਸੀਲ ਡਸਕਾ, ਜ਼ਿਲ੍ਹਾ ਸਿਆਲਕੋਟ ਹੈ, ਮੋਤਰਾ ਪਟਿਆਣਾ ਰੋਡ ਹੈ। ਤੇ ਬਾਕੀ ਗਾਇਬ ਕੋਸ਼ਿਸ਼ ਤਾਂ ਨਹੀਂ ਕਰੀਦੀ ਗਾਇਬ ਆਉਣ ਦੀ, ਲੇਕਿਨ ਬਾਅਦ ਕਦ ਮਾਲ ਸ਼ਾਰਟ ਹੁੰਦਾ, ਮਾਲ ਘੱਟ ਮਿਲਦਾ, ਇੱਥੋਂ ਮਾਲ ਲੈ ਕੇ ਦਿਲ ਨਹੀਂ ਕਰਦਾ ਵੀਡੀਓ ਬਣਾਉਣ ਦੇ, ਕਿਉਂਕਿ ਵਾਅਦਾ ਕੀਤਾ ਭਰਾਵਾਂ ਨਾਲ ਕਿ ਮਾਲ ਜੂਦਾ ਲਿਆ ਕੇ ਦੇਣਾ। ਵੀਡੀਓ ਮਿਸ ਕਰ ਲਈ ਦੀ ਹੈ, ਲੇਕਿਨ ਇਧਰੋਂ ਉਧਰੋਂ ਮਾਲ ਫੜ ਕੇ ਵੀਡੀਓ ਨਹੀਂ ਕਦੇ ਬਣਾਈ, ਮਾਲ ਜੂ ਤੋਂ ਲਿਆ ਕੇ ਹੀ ਵੀਡੀਓ ਬਣਾਈ ਦੀ। ਜ਼ਿੰਦਾਬਾਦ। ਇਹ ਕਿੰਨੇ ਜਾਨਵਰ ਨੇ ਅੱਜ? ਜਾਨਵਰ ਮਾਸ਼ਾਅੱਲਾ 5 ਨੇ, ਲੇਕਿਨ ਇੱਕ ਜਾਨਵਰ ਥੋੜਾ ਕੱਚਾ ਹੈ, ਤੇ 4 ਦਿਨ ਸਾਲਾ ਵੀਡੀਓ ਲਾਉਣੇ ਆ, ਭਰਾਵਾਂ ਨੂੰ ਸ਼ੋਅ ਕਰਾਉਣੇ ਆ, ਔਰ ਇਨਸ਼ਾਅੱਲਾ ਭਰਾਵਾਂ ਨੇ ਆਪ ਹੀ ਫੈਸਲਾ ਕਰਨਾ ਕਿ ਜਾਨਵਰ ਜਿਹੜੀ ਗੱਲ ਕਰਨੇ ਆ ਕਿਆ ਉਹ ਠੀਕ ਹੈ ਜਾਂ ਗਲਤ। ਜ਼ਿੰਦਾਬਾਦ। ਲੋ ਜੀ ਦੋਸਤੋ, ਨੰਬਰ 1 ਤੇ ਆ ਗਈ ਮਾਸ਼ਾਅੱਲਾ ਜੀ ਪਹਿਲਨ ਝੋਟੀ। ਯਾਰੇ ਭਾਈ ਇਸ ਸੈਟ ਤੇ ਹੀ ਆਣਾ ਤੁਸੀਂ। ਲੋ ਜੀ ਦੋਸਤੋ, ਚੈੱਕ ਕਰੋ ਮਾਸ਼ਾਅੱਲਾ ਜੀ, ਹੱਥੇ ਖਿਲਾ ਦਿਓ ਜ਼ਰਾ। ਇਹ ਫਰਾਜ਼ ਸਾਹਿਬ ਝੋਟੀ ਹੋਈ ਡਰਦੀ ਹੈ ਕੈਮਰੇ ਤੋਂ ਭਾਈ, ਮਾਸ਼ਾਅੱਲਾ ਹਾਈਟ ਭਰਾਉਣ ਚੈੱਕ ਕਰਾਨੀ ਝੋਟੀ ਦੀ, ਕਿੱਡੀ ਹਾਈਟ ਤੇ ਹਾਈਟ ਵੀ ਦੋਸਤਾਂ ਵੇਖਣੀ ਹੈ। ਪਹਿਲਨ ਝੋਟੀ ਇਹ ਕਾਦਾਵਰ ਚੀਜ਼ ਹੈ, ਚਿਹਰਾ ਬਰੀਕ ਤੇ ਮਾਸ਼ਾਅੱਲਾ ਲੰਬਾਈ ਚ ਬਿੱਲੀਆਂ ਅੱਖਾਂ ਨੇ, ਸਿੰਗੀਆਂ ਵਿੱਚ ਛੋਟੀਆਂ ਛੋਟੀਆਂ, ਚਿਹਰੇ ਦੀ ਖੂਬਸੂਰਤੀ ਦੋਸਤਾਂ ਚੈੱਕ ਕਰਨੀ ਹੈ, ਮੁਕੰਮਲ ਨਜ਼ਾਰਾ ਕਰਨਾ ਹੈ ਜੀ। ਝੋਟੀ ਨੰਬਰ 1 ਜੀ ਰਾਣਾ ਸਾਹਿਬ, ਕਿਦਾਂ ਦੀ ਸੂਈ ਹੈ ਭਾਈ? ਫਰਾਜ਼ ਸਾਹਿਬ ਕੱਟੀ ਪਿੱਛੇ ਜੇ, ਪਰਸੋਂ ਦੀ ਝੋਟੀ ਸੂਈ ਜੇ, ਨਾੜੂ ਨਾਲ ਹੈ, ਠੀਕ ਹੈ, ਸਾਹਮਣੇ ਨਜ਼ਰ ਆਉਂਦਾ ਪਿੱਛੇ ਤੇ ਕੱਟੀ ਹੈ ਮਾਸ਼ਾਅੱਲਾ ਜੀ, ਸੂਆ ਪਹਿਲਾ ਜੀ ਜੀ ਪਹਿਲਾ, ਪਰਸੋਂ ਦੀ ਸੂਈ ਹੈ ਫਿਲਹਾਲ, ਬੋਲੇ ਤੇ ਸੋਹਣੇ ਪਾਵਰਫੁਲ ਸਨ ਲੱਗੇ ਨੇ ਮਾਸ਼ਾਅੱਲਾ, ਖਿਲਾ ਰਿਹਾ ਭਾਈ। ਇੱਕ ਮਿੰਟ ਤੁਹਾਨੂੰ ਦੋਸਤਾਂ ਚੈੱਕ ਕਰੀਏ, ਇਹ ਚੈੱਕ ਕਰੋ ਮਾਸ਼ਾਅੱਲਾ ਜੀ, ਸਾਰੀਆਂ ਪਹਿਲਾਂ ਝੋਟੀਆਂ ਨੂੰ ਇਹੋ ਜਿਹੇ ਥਾਨ ਨਹੀਂ ਲੱਗੇ ਹੁੰਦੇ, ਮੁਕੰਮਲ ਨਜ਼ਾਰਾ ਕਰਨਾ, ਸੋਹਣੇ ਪਾਵਰਫੁਲ ਥਾਨ ਤੇ ਧੁਨੀ ਕੋਲ ਵੀ ਦੋਸਤਾਂ ਚੈੱਕ ਕਰਨੀ ਹੈ ਜੀ। ਪਿੱਛੇ ਤੇ ਕੱਟੀਏ, ਇਹ ਚੈੱਕ ਕਰ ਲਓ ਮਾਸ਼ਾਅੱਲਾ। ਤੋਰ ਹਾਂ ਭਾਈ, ਇਹ ਜੀ ਰਾਣਾ ਸਾਹਿਬ, ਜਾ ਅੱਗੇ ਕਰੋ ਭਾਈ ਜਾਨ। ਰਾਣਾ ਸਾਹਿਬ ਕਿੰਨਾ ਬੋਲਾ ਤੇਰੀ ਹੈ ਭਾਈ? ਫਰਾਜ਼ ਸਾਹਿਬ ਅੱਲਾ ਦੇ ਹੁਕਮ ਦੇ ਨਾਲ ਨਾ ਗਲਤ ਬਿਆਨੀ ਹੈ, ਝੂਠ ਬੋਲਣਾ ਕੋ ਨਹੀਂ ਹੈਗਾ ਜੀ ਜੀ। ਜਿਹੜਾ ਬੋਲਾ ਹੈ ਝੋਟੀ ਦੇ ਕੋਲ ਇਸ ਟਾਈਮ 10 ਕਿਲੋ ਪੱਕਾ ਸਾਰਾ ਬੋਲਾ ਹੈ, ਠੀਕ ਹੈ, ਟੋਟਲ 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 ਪਹਿਲਾਂ ਨੇ ਪਹਿਲਾਂ ਜੰਝੂਣਾ ਬੋਲੇ ਤੇ ਵਿਛਾਣੀ ਕੀ ਆਈਏ ਬੋਲੇ ਨਾੜੂ ਤੇ ਬੱਚਾ ਹੈ, ਪਰਸੋਂ ਮੈਂ ਹੀ ਸੂਈ ਹੈ ਜੀ ਜੀ। ਐਵੇਂ ਪਿਆ ਕਿ 14 ਕਿਲੋ 14 ਕਿਲੋ ਲਿਬਾਸ ਵੱਡਾ ਵੇਖ ਕੇ 14 ਕਿਲੋ ਆਖੇ ਤਾਂ ਫਾਇਦਾ ਕੋਈ ਵੀ ਨਹੀਂ ਹੁੰਦਾ ਜੀ ਜੀ, ਕਿਉਂਕਿ ਭਰਾ ਨੇ ਕਿਹੜਾ, ਭਰਾ ਨੇ ਜਾਣਦੇ, ਸਾਰੇ ਭਰਾਵਾਂ ਨੂੰ ਪਤਾ ਜੋ ਕੁਛ ਹੁੰਦਾ, ਠੀਕ ਹੈ। ਲੋਏ ਦੋਸਤਾਂ ਚੈੱਕ ਕਰੋ ਮਾਸ਼ਾਅੱਲਾ ਜੀ, ਚਿਹਰੇ ਦੀ ਖੂਬਸੂਰਤੀ ਫਿਰ ਚੈੱਕ ਕਰਨੀ, ਕਾਦਾਵਰ ਚੀਜ਼ ਦੇ ਰਾਣਾ ਸਾਹਿਬ ਕਿੰਨੇ ਦੰਦੇ ਆ? ਨੀਲੀ ਦੇ ਬਟਨ ਵੀ ਚੈੱਕ ਕਰਨੇ ਨੇ ਪਹਿਲਾਂ ਝੋਟੀ, ਮੂੰਹ ਦੀ ਛਿੱਗੀ ਪਿੱਛੇ ਦੇ ਕੱਟੀ, ਪੁੱਠਾ ਵੀ ਦੋਸਤਾਂ ਚੈੱਕ ਕਰ ਲੈਣਾ ਜੀ ਰਾਣਾ ਸਾਹਿਬ। ਝੋਟੀ ਨੰਬਰ 1 ਦਾ ਰੇਟ ਭਾਈ ਫਰਾਜ਼ ਸਾਹਿਬ, ਰੇਟ ਭਰਾਵਾਂ ਨਾਲ ਮੁਨਾਸਬ ਕਰਨ ਦਾ ਵਾਅਦਾ ਤੇ ਇਨਸ਼ਾਅੱਲਾ ਮੁਨਾਸਬ ਕਰਨੇ ਨੇ। ਮਾਰਕੀਟ ਦੇ ਮੁਤਾਬਕ ਝੋਟੀ 3.5 ਲੱਖ ਰੁਪਈਏ ਦੀ, ਜਿਸ ਭਰਾ ਨੂੰ ਪਸੰਦ ਹੋਏ 3 ਲੱਖ ਤੇ 30,000 ਝੋਟੀ ਦੇ ਦਾਂਗੇ। 3 ਲੱਖ 30,000 ਦੋਸਤੋ, ਕੀਮਤ 3 ਲੱਖ ਤੇ 30,000। ਚਿਹਰਾ ਦੋਸਤਾਂ ਫਿਰ ਚੈੱਕ ਕਰ ਲੈਣਾ ਮਾਸ਼ਾਅੱਲਾ ਜੀ, ਪਹਿਲਨ ਝੋਟੀ ਹੈ, ਅੱਗੇ ਆ ਗਈ ਜੀ ਨੰਬਰ 2 ਤੇ, ਅਭੀ ਸੂਈ ਹੈ, ਚਵੇਂ ਸੂਈਆਂ ਨੇ, ਨਹੀਂ 3 ਸੂਈਆਂ ਨੇ, ਇੱਕ ਗੱਬਾ ਨੇ 3 ਸੂਈਆਂ ਨੇ, 1 ਗੱਬਾ ਨੇ। ਇਹ ਚੈੱਕ ਕਰ ਮਾਸ਼ਾਅੱਲਾ ਸਾਹਿਬ, ਕਸਮ ਦੇ ਸਕਦੇ ਆ ਮਾਲ ਤੇ ਖਲੋਤੇ ਆ, ਕੋਸ਼ਿਸ਼ ਕਰਕੇ ਰੇਟ ਜਾਇਜ਼ ਕਰੀਦੇ ਨੇ, ਲੇਕਿਨ ਮਜਬੂਰੀ ਹੈ ਕਿ ਮਾਲ ਪਿੱਛੇ ਹੀ ਜ਼ਿਆਦਾ ਰੇਟ ਬਹੁਤ ਜ਼ਿਆਦਾ। ਬਿਲਕੁਲ ਜੀ, ਮੌਸਮ ਦੇ ਮੁਤਾਬਕ ਜੋ ਸੂਰਤ ਹਾਲ ਚੱਲਦੀ ਵੀ, ਫਿਰ ਵੀ ਤੁਸੀਂ ਕੋਸ਼ਿਸ਼ ਕਰੋ ਮਾਸ਼ਾਅੱਲਾ ਕਿ ਰੇਟ ਅੱਛੇ ਲਾਉਂਦੇ ਹੋ ਪੇ। ਆਲਰੇਡੀ ਵੀ ਦੋਸਤ ਜਾਣਦੇ ਨੇ,
ਇਹ ਲਿਬਾਸ ਦੋਸਤਾਂ ਚੈੱਕ ਕਰਨਾ, ਪੁੱਠਾ ਵੀ ਚੈੱਕ ਕਰਨਾ ਮਾਸ਼ਾਅੱਲਾ ਜੀ। ਪਿੱਛੇ ਤੇ ਜਾ ਕੀ ਇਹਦੇ ਪਿੱਛੇ ਕੱਟਾ ਪਾਈ ਜੀ, ਕੱਟਾ ਮਾਸ਼ਾਅੱਲਾ। ਇਹ ਵੀ ਤੁਹਾਡੀ ਪਰਸੋਂ ਸੂਈ ਹੈ ਨਾੜੂ ਭਰਾਵਾਂ ਸਾਹਮਣੇ ਵੀ ਮਾਸ਼ਾਅੱਲਾ, ਕੱਟਾ ਮਾਸ਼ਾਅੱਲਾ ਜੀ ਪੂਰਾ। ਚੈੱਕ ਕਰੋ ਕਿਹੜਾ ਖੂਬਸੂਰਤ ਖੂਬਸੂਰਤ, ਨਾੜੂ ਵੀ ਦੋਸਤਾਂ ਵੇਖ ਲੈਣਾ। ਮਾਜ ਵੀ ਆ ਗਿਆ ਹੈ ਬੱਚਾ ਮਾਸ਼ਾਅੱਲਾ ਜੀ, ਠੀਕ ਪੰਜ ਕਲਿਆਣ ਹਾਂ ਜੀ, ਦੋਨੋਂ ਪੈਰ ਤੂੰ ਚੇਨ ਚਵੇਂ ਚਵੇਂ ਝੋਟੀ ਨੰਬਰ ਦੋ ਜੀ ਰਾਣਾ ਸਾਹਿਬ ਕਿਨਵਾ ਸੁਭਾ ਸੂਈ ਹੈ ਫਰਾਜ ਸਾਹਿਬ, ਜਿਵੇਂ ਝੋਟੀ ਪਹਿਲਾਂ ਕਹੀਏ ਤਾਂ ਵੀ ਮੰਨੀ ਜਾਂਦੀ ਹੈ, ਝੋਟੀ ਦੂਸਰਾ ਸੁਭਾ ਸੂਈ ਹੈ, ਦੂਸਰਾ ਸੁਭਾ ਸੂਈ ਹੈ ਜੀ ਜੀ, ਪਰਸੋਂ ਦੀ ਸੂਈ, ਪਰਸੋਂ ਸੂਈ ਹੈ, ਠੀਕ ਮਾਸ਼ਾਅੱਲਾ। ਲੋ ਜੀ ਦੋਸਤੋ ਪੁੱਠਾ ਵੀ ਝੋਟੀਆਂ, ਇੱਕ ਸਵੇਰ ਸੂਈ ਇੱਕ ਸ਼ਾਮੀ ਸੂਈ, ਲਾਰਾ ਬਾਈ ਜਾਨਾ ਤੂੰ। ਲੋ ਜੀ ਦੋਸਤੋ ਇਹ ਚੈੱਕ ਕਰ ਲਓ ਮਾਸ਼ਾਅੱਲਾ ਜੀ, ਦੂਸਰਾ ਸੁਭਾ ਸੂਈ ਹੈ ਇਹ ਥਣ ਦੋਸਤਾਂ ਨੂੰ ਮੈਂ ਚੈੱਕ ਕਰਾਉਂਦਾ ਮਾਸ਼ਾਅੱਲਾ ਟੋਰੇ ਹਾਂ ਬਾਈ ਜਾਨ। ਲੋ ਜੀ ਦੋਸਤੋ ਇਹ ਚੈੱਕ ਕਰ ਲਓ ਕਿੰਨਾ ਬੋਲਾ ਰਾਣਾ ਸਾਹਿਬ ਦੇ ਕੋਲ ਬਾਈ ਫਰਾਜ ਸਾਹਿਬ, ਤੁਹਾਡੇ ਕੋਲ ਇਸ ਟਾਈਮ 11 ਕਿਲੋ ਬੋਲਾ ਹੈ, 11 ਕਿਲੋ ਇਹ ਟੋਟਲ ਸਾਰਾ ਟੋਟਲ ਦੋਆਂ ਟਾਈਮਾਂ ਦਾ ਤੇ ਚੌਵਾਂ ਥਾਣਾਂ ਦਾ, ਠੀਕ ਹੈ ਇਹ ਟੋਟਲ ਦੋਆਂ ਟਾਈਮਾਂ ਦਾ 11 ਕਿਲੋ ਪਿੱਛੇ ਤੇ ਕੱਟਿਆ, ਦੂਸਰਾ ਸੁਆ ਸੂਈ ਹੈ, 6 ਦੋਸਤਾਂ ਵੇਖਣੀ ਹੈ, ਪੁੱਠਾ ਵੀ ਚੈੱਕ ਕਰਨਾ ਮਾਸ਼ਾਅੱਲਾ ਜੀ, ਮੁਕੰਮਲ ਨਜ਼ਾਰਾ ਕਰਨਾ ਪਿਆਰਾ ਬਾਈ, ਇੱਕ ਚੱਕਰ ਲਓ ਆ ਕੇ ਨਾ ਵਾਪਸ ਲਿਆਉਣੀ ਹੈ ਮਾਸ਼ਾਅੱਲਾ ਬਾਈ, ਤੁਸੀਂ ਬਣੀ ਹਰ ਚੀਜ਼ ਭਰਾਵਾਂ ਦੇ ਭਾਈ ਫਰਾਜ ਸਾਹਿਬ ਸਾਹਮਣੇ, ਠੀਕ ਹੈ ਨੀਲੀ ਦੇ ਬਟਨਾਂ ਦੇ ਨਿਸ਼ਾਨ ਚੈੱਕ ਕਰ ਲਓ, ਠੀਕ ਆ ਚੈੱਕ ਕਰੋ ਮਾਸ਼ਾਅੱਲਾ, ਪੁੱਠਾ ਵੀ ਚੈੱਕ ਕਰਨਾ, ਠੀਕ ਹੈ ਭਾਈ ਲਿਆਓ ਜੀ। ਲੋ ਜੀ ਦੋਸਤੋ ਜਿਹੜਾ ਵੀ ਇਹਦਾ ਵੇਖ ਲੈਣਾ ਮਾਸ਼ਾਅੱਲਾ ਜੀ, ਝੋਟੀ ਨੰਬਰ ਦੋ 11 ਕਿਲੋ ਬੋਲਿਆ, ਦੂਸਰਾ ਸੁਆ ਸੂਈ ਹੈ ਫਿਲਹਾਲ ਬੋਲੇ ਤੇ ਤੁਹਾਨੂੰ ਦੋਸਤਾਂ ਫਿਰ ਵੇਖ ਲੈਣੇ ਮਾਸ਼ਾਅੱਲਾ, ਇਹ ਚੈੱਕ ਕਰੋ ਜੀ, ਠੀਕ ਹੈ ਭਾਈ ਜੀ ਰਾਣਾ ਸਾਹਿਬ, ਝੋਟੀ ਨੰਬਰ ਦੋ ਦਾ ਰੇਟ ਭਾਈ ਫਰਾਜ ਸਾਹਿਬ, ਜਿਸ ਭਰਾ ਨੂੰ ਪਸੰਦ ਹੋਏ 3,05,000 ਝੋਟੀ ਦੇ, ਸਵਾ 3 ਲੱਖ, 3 ਲੱਖ ਤੇ 5,000, 3 ਲੱਖ ਤੇ 5,000 ਦੀ, ਬਾਕੀ ਤੁਹਾਨੂੰ ਪਤਾ ਹੀ ਹੈ ਸਾਰੇ 3,500 4,000 ਰੁਪਏ ਮੰਗਦੇ ਨੇ, ਪਹਿਲਵਾਨ ਚੀਜ਼ ਹੈ ਜੀ, ਕੱਦ ਵੀ ਚੰਗਾ ਲੱਗਿਆ, ਲਾਮ ਵੀ ਚੰਗੀ ਹੈ, ਸਿੰਘਾਂ ਦੀ ਜ਼ਰਾ ਸੱਦ ਹੈ, ਸਿਹਤ ਦੋਸਤਾਂ ਵੇਖ ਲੈਣੀ ਮਾਸ਼ਾਅੱਲਾ ਜੀ, ਨੰਬਰ 3 ਤੇ ਚੈੱਕ ਕਰਾਉਂਦੇ ਹਾਂ, ਪੁੱਠਾ ਵੀ ਚੈੱਕ ਕਰਨਾ। ਰਾਣਾ ਸਾਹਿਬ ਕਿਨਵਾ ਸੁਆ ਭਾਈ ਫਰਾਜ ਸਾਹਿਬ, ਮਾਲਕਾਂ ਦੇ ਮਕੌਲ ਦੂਸਰਾ ਸੁਆ ਕਰਕੇ ਲਈ ਹੈ, ਕੋਈ ਭਰਾ ਪੀਰ ਸਾਹਿਬ ਸਮਝੇ ਕੋਈ ਇਤਰਾਜ਼ ਨਹੀਂ ਹੈਗਾ, ਠੀਕ ਹੈ ਠੀਕ ਹੈ, ਸਾਡੇ ਹਿਸਾਬ ਨਾਲ ਝੋਟੀ ਦੂਜਾ ਨੇ, ਠੀਕ ਹੈ ਬਾਕੀ ਸਿੰਘਾਂ 'ਚ ਉਹਦੇ ਨਸਲ ਹੀ ਉਹ ਵਾਲੀ ਹੈ, ਸਿੰਧਾਂ ਨਸਲ ਦੀ ਸਿੰਧਨ ਸਿੰਧਾਂ ਨੇ, ਠੀਕ ਸਿੰਘ ਉਹਦਾ ਆਧਾਰ ਪਹਿਲੇ ਸੋ ਵੀ ਇਸ ਤਰ੍ਹਾਂ ਹੀ ਤਾਂ ਹੋਣੇ ਹੋਣੇ ਇਸ ਤਰ੍ਹਾਂ ਹੀ ਰਹਿ ਫਿਰਾਂਗੇ, ਠੀਕ ਹੈ। ਲਓ ਜੀ ਦੋਸਤਾਂ ਚੈੱਕ ਕਰੋ ਜੀ, ਨੰਬਰ 3 ਤੇ ਚੈੱਕ ਕਰਾਉਂਦੇ ਆਪੇ, ਚੰਗੀ ਸਿਹਤਮੰਦ ਕਾਦਾ ਵਾਲੀ ਚੀਜ਼ ਦੇਖੋ ਨਾ, ਭਰਾਵਾਂ ਨੂੰ ਪੁੱਠਾ ਦਿਖਾਓ, ਜਿਵੇਂ ਭਰਾ ਨੇ 3 ਗੇਠਾਂ ਲਾ ਦੋਗਾ, 3 ਤੋਂ ਵੀ ਜ਼ਿਆਦਾ ਹੋਇਆ, ਠੀਕ ਹੈ। ਰਾਣਾ ਸਾਹਿਬ ਕਿੱਦਾਂ ਦੀ ਸੂਈ ਹੈ ਇਹਨੂੰ ਭਾਈ ਜੀ? ਕੋਈ 13-14 ਦਿਨ ਹੋ ਗਏ ਨਾ ਸੂਈ, ਭਾਈ ਇੱਕ ਚੱਕਰ ਲਵਾ ਕੇ ਲਿਆਓ, ਬਿਲਕੁਲ ਜੀ, ਇਹ ਦੂਸਰਾ ਸੁਆ ਮਾਸ਼ਾਅੱਲਾ ਜੀ, ਔਰ ਵੇਖੋ ਧੁੰਨੀ ਕੋ ਦਾ ਬਿਲਕੁਲ ਨਿਸ਼ਾਨ ਹੈ, ਇਹ ਨਿਸ਼ਾਨ ਹੀ ਹੈ ਜੀ, ਧੁੰਨੀ ਨਾ ਹੁੰਦੇ ਬਰਾਬਰ ਬੈਗ ਨਜ਼ਰ ਆਏ ਜੀ, ਮਾਸ਼ਾ ਨਿਸ਼ਾਨ, ਬਾਈ ਟੋਰੇ ਹਾਂ ਜ਼ਰਾ ਇੱਕ ਚੱਕਰ ਲਵਾ ਲਿਆ ਜੀ। ਰਾਣਾ ਸਾਹਿਬ ਕਿੰਨਾ ਦੁੱਧ ਦੇ ਰਹੀ ਹੈ ਭਾਈ ਫਰਾਜ ਸਾਹਿਬ? ਇਹਦੇ ਕੋਲ ਇਸ ਟਾਈਮ 12 ਤੋਂ 13 ਕਿਲੋ ਦੁੱਧ ਹੈ, 12 ਦੀ ਗਰੰਟੀ ਦੇਵਾਂਗੇ, ਠੀਕ ਹੈ 12 ਤੋਂ 13 ਕਿਲੋ ਦੁੱਧ ਹੈ, ਲੇਕਿਨ 12 ਕਿਲੋ ਦੀ ਗਰੰਟੀ ਹੋਈ ਜੀ, ਦੂਸਰਾ ਸੁਆ ਸੂਈ ਹੈ, ਪਿੱਛੇ ਦੇ ਕੱਟੀ ਦੋਸਤਾਂ ਨੂੰ ਵੀ ਚੈੱਕ ਕਰਾ ਦਿੱਤੀ, ਪੁੱਠਾ ਦੋਸਤਾਂ ਫਿਰ ਵੇਖ ਲੈਣਾ ਮਾਸ਼ਾਅੱਲਾ, ਚੰਗੀ ਕਾਦਾਵਰ ਇਹ ਮੱਝ ਜੀ, ਸਿੰਧਨ ਨਸਲ, ਚਿਹਰੇ ਦੀ ਖੂਬਸੂਰਤੀ ਵੇਖਣੀ ਹੈ, ਇਹ ਬਿੱਲੀਆਂ ਅੱਖਾਂ ਨੇ ਮਾਸ਼ਾਅੱਲਾ, ਕੱਦ ਸੋਹਣਾ ਲੱਗਾ ਭਾਈ ਜਨੂੰ ਉੱਥੇ ਖਿਲਾ ਰਹੇ ਹੋ, ਕੱਦ ਵੀ ਚੈੱਕ ਕਰਾਈ ਦੋਸਤਾਂ ਮਾਸ਼ਾਅੱਲਾ ਭਾਈ ਫਰਾਜ ਸਾਹਿਬ, 5.5 ਫੁੱਟ ਝੋਟੀ ਦਾ ਕੱਦ ਲਾ ਦਿਓ ਕਮ ਦੇ ਨਾਲ ਮਾਸ਼ਾਅੱਲਾ। ਲੋ ਦੋਸਤੋ ਤੁਹਾਨੂੰ ਵੀ ਵੇਖਣੇ ਨੇ, ਧੁੰਨੀ ਕੋਲ ਇੱਕ ਦਫਾ ਫਿਰ ਚੈੱਕ ਕਰ ਲੈਣੀ ਤੇ ਮਕਮ ਚਿਹਰਾ ਦੋਸਤਾਂ ਨੂੰ ਚੈੱਕ ਕਰਾ ਦਿੰਦੇ ਆ, ਤੇ ਹੁਣ ਹਾਈਟ ਵੀ ਵੇਖ ਲੈਣੀ ਜੀ। ਰਾਣਾ ਸਾਹਿਬ ਇਹ ਮੱਝ ਨੰਬਰ 3 ਦਾ ਰੇਟ
ਭਾਈ ਫਰਾਜ਼ ਸਾਹਿਬ ਜਿਸ ਭਰਾ ਨੂੰ ਪਸੰਦ ਹੋਏ 3,05,000 ਦੀ ਝੋਟੀ ਦੇ ਦੇਣੀ। 3,05,000 ਜੀ ਕੀਮਤ 3,05,000 ਨੰਬਰ 3 ਤੇ ਚੈੱਕ ਕਰਾਈਏ ਮਾਸ਼ਾਅੱਲਾ। ਦੇਖੋ ਬਾਕੀ ਬਾਤ ਦੀ ਨਿਸ਼ਾਨੀ ਭਾਈ ਫਰਾਜ਼ ਸਾਹਿਬ ਕਿਹਾ ਮੈਂ ਇਹਨਾਂ ਮੂੰਹ ਤੇ ਮੋਹਰੇ ਦਾ ਨਿਸ਼ਾਨ ਕੋ ਨਹੀਂ ਹੈਗਾ। ਠੀਕ ਹੈ ਹੁਣ ਪਾਈਆਂ ਤਾਂ ਹੁਣ ਨਿਸ਼ਾਨ ਨੇ ਇਹ ਲੱਤਾਂ ਨੇ ਰੱਸੀਆਂ ਪੈਂਦੀਆਂ ਦੱਸਣ ਪੈੜੇ ਪਾਏ ਹੁੰਦੇ ਇਹਨਾਂ ਨੇ। ਠੀਕ ਅੱਗੇ ਭਾਈ ਲਿਆਓ ਜੀ ਮਾਸ਼ਾਅੱਲਾ ਜੀ ਮਾਸ਼ਾਅੱਲਾ ਚੈੱਕ ਕਰਵਾ ਭਾਈ ਜੀ ਵੇਖੋ ਖੂਬਸੂਰਤ ਚੀਜ਼ ਆ ਗਈ ਹੈ ਜੀ ਨੰਬਰ 4 ਤੇ ਰੱਬਣ ਮਾਸ਼ਾਅੱਲਾ ਸ਼ੌਕੀਆ ਚੀਜ਼ ਆ ਮਾਸ਼ਾਅੱਲਾ ਜਿਹੜੇ ਖੂਬਸੂਰਤ ਜੀ ਵੇਖ ਲੈਣੀ ਸਿੰਘ ਨੇ ਅੱਲਾ ਖਿਆਲ ਰੱਖੇ ਇਨਸ਼ਾਅੱਲਾ ਕੋਸ਼ਿਸ਼ ਤੇ ਕਰੀ ਦੀ ਹੈ ਕਿ ਜਾਨਵਰ ਚੰਗੇ ਤੋਂ ਚੰਗਾ ਲੈ ਆ ਚਾਹੀਏ ਤੇ ਬਾਕੀ ਫਿਰ ਜਿਹੜਾ ਮਿਲਣਾ ਹੈ ਸੀਵਾ ਜਿਹਾ ਲੈ ਕੇ ਦੋ ਹੀ ਇਹ ਗੱਬਣ ਹੈ ਜੀ ਇਹ ਭਾਈ ਫਰਾਜ਼ ਸਾਹਿਬ ਇਹ ਝਾੜੇ ਕੋਈ ਕਮ ਸੇ ਕਮ 8-10 ਕੱਢ ਦੇਗੇ 8 ਤੋਂ 10 ਦਿਨ ਲੈਂਦੀ ਵੀ ਮਾਸ਼ਾਅੱਲਾ ਜੀ ਨੰਬਰ 4 ਤੇ ਚੈੱਕ ਕਰਾਨੇ ਆ ਪੂਰੀ ਪਹਿਲਵਾਨ ਨਵਾਬ ਚੀਜ਼ ਦੇ ਪੁੱਠਾ ਵੀ ਦੋਸਤਾਂ ਚੈੱਕ ਕਰਨਾ ਮੁਕੰਮਲ ਨਜ਼ਾਰਾ ਕਰ ਲੈਣਾ ਭਾਈ ਜਾਨ ਲੰਮੀ ਰੱਖ ਕੇ ਟੋਰ ਕੇ ਇਹ ਰਾਣਾ ਸਾਹਿਬ ਕਿੰਨਵਾਂ ਸੁਆ ਨੇ ਸੋਣਾ ਭਾਈ ਫਰਾਜ਼ ਸਾਹਿਬ 200 ਸੁਆ ਝੋਲੀ ਸੋਣਾ ਠੀਕ ਹੈ ਬਟਨ ਵੀ ਦੋਸਤਾਂ ਵੇਖ ਲੈਣੇ ਨੇ ਮਾਸ਼ਾਅੱਲਾ ਜੀ ਦੂਸਰਾ ਸੁਆ ਸੋਣਾ 8 ਤੋਂ 10 ਦਿਨ ਲੈਂਦੀ ਵੀ ਮਾਸ਼ਾਅੱਲਾ ਜੀ ਨੰਬਰ 4 ਤੇ ਚੈੱਕ ਕਰਾਨੇ ਆ ਪੇ ਚੰਗੀ ਚੀਜ਼ ਸੇ ਦੋਸਤਾਂ ਵੇਖ ਲੈਣੀ ਹੈ ਚਿਹਰੇ ਦੀ ਖੂਬਸੂਰਤੀ ਫਿਰ ਚੈੱਕ ਕਰਾ ਦਿੰਦੇ ਆ ਮਾਸ਼ਾਅੱਲਾ ਇਹ ਚੈੱਕ ਕਰੋ ਜੀ ਬਿੱਲੀਆਂ ਅੱਖਾਂ ਤੁਹਾਨੂੰ ਦੋਸਤਾਂ ਵੇਖ ਲੈਣੇ ਟੋਰੇ ਭਾਈ ਜਾਨ ਉਹ ਦੋਸਤਾਂ ਚੈੱਕ ਮਾਸ਼ਾਅੱਲਾ ਭਾਈ ਫਰਾਜ਼ ਸਾਹਿਬ ਸਾਡੇ ਕੋਈ ਤਵਾਰ ਦਾ ਮਾਲ ਆਇਆ ਦਾ ਵਾਲਾ ਠੀਕ ਹੈ ਕੋਈ ਗੱਡੀ ਦਾ ਕੋ ਹੁੰਦਾ ਨਾ ਖਾਜੀ ਸਫਰ ਸੁਭਾ ਦੇ ਨਾਲ ਉਹ ਮਸਲਾ ਅੱਲਾ ਦੇ ਹੁਕਮ ਨਾਲ ਕੋ ਨਹੀਂ ਜੀ ਜੀ ਕੰਮ ਅਜ ਕੰਮ ਹਫਤਾ ਝੋਟੀ ਕੱਢ ਕੇ ਸੁਬੇ ਅੱਲਾ ਦੇ ਹੁਕਮ ਦੇ ਨਾਲ ਠੀਕ ਹੈ ਠੀਕ ਹੈ ਬਾਕੀ ਕੋਈ ਭਾਰ ਦੀ ਕੋਈ ਵੈਸੇ ਉਹਦੀ ਗਰੰਟੀ ਹੈ ਠੀਕ ਸਾਹਮਣੇ ਤੁਹਾਡੇ ਵੇਖੋ ਜੇ ਭਾਰ ਜਾਂ ਕਰ ਪਾਉਂਦਾ ਤਾਂ ਵੈਸੇ ਹੀ ਉਹ ਕਰਦੇ ਆ ਭਾਰ ਪਾ ਖੜਦਾ ਜੀ ਜੀ ਠੀਕ ਹੈ ਨਾ ਭਾਰ ਪਾਉਣ ਦੀ ਪਿੱਛੇ ਦੀ ਅੱਲਾ ਦੇ ਕੋਲ ਥਾਣਾ ਦੀ ਗਰੰਟੀ ਹੋਵੇ ਸਾਡੀ ਇਨਸ਼ਾਅੱਲਾ ਤੇ ਬਾਕੀ ਇਨਸ਼ਾਅੱਲਾ ਫਿਰ ਅਗਲੀ ਗੱਲ ਤੇ ਅੱਲਾ ਦੀ ਜ਼ਾਤ ਕੋਲ ਬਿਲਕੁਲ ਜੀ ਓਏ ਦੋਸਤੋ ਮੁਕੰਮਲ ਨਜ਼ਾਰਾ ਕਰ ਲੈਣਾ ਸਿਹਤ ਵੇਖਣੀ ਹੈ ਪੁੱਠਾ ਤੇ ਕੰਡ ਵੀ ਮੈਂ ਦੋਸਤਾਂ ਨੂੰ ਚੈੱਕ ਕਰਾਉਣਾ ਮਾਸ਼ਾਅੱਲਾ ਜੀ ਮੁਕੰਮਲ ਨਜ਼ਾਰਾ ਕਰਨਾ ਜੀ ਇਹ ਗੱਬਣ ਹੈ ਦੂਸਰਾ ਸੁਆ ਸੋਣਾ ਹੈ 8 ਤੋਂ 10 ਦਿਨ ਲੈਂਦੀ ਹੈ ਭਈ ਲੋਏ ਦੋਸਤੋ ਟੋਰ ਦੀ ਚੈੱਕ ਕਰਨੀ ਮਾਸ਼ਾਅੱਲਾ ਨੀਲੀ ਦੇ ਬਟਨ ਵੀ ਨਜ਼ਰ ਆਉਂਦੇ ਨੇ ਭਾਈ ਜਾਨ ਲਿਆਓ ਜੀ ਰਾਣਾ ਸਾਹਿਬ ਝੋਟੀ ਨੰਬਰ 4 ਦਾ ਰੇਟ ਭਾਈ ਫਰਾਜ਼ ਸਾਹਿਬ ਝੋਟੀ 4,00,000 ਰੁਪਈਏ ਦੀ ਹੈ ਠੀਕ ਹੈ ਤੇ ਭਰਾਵਾਂ ਦੇ ਨਾਲ ਛੋਟੀ ਜਿਹੀ ਗੱਲ ਕਰਨੀ ਹੈ ਜਿਹੜੇ ਲੈਣ ਦੇਣ ਵਾਲੀ ਹੈ ਠੀਕ ਹੈ 3,50,000 ਦੀ ਝੋਟੀ ਦੇ ਦਾਂਗੇ ਜਿਸ ਭਰਾ ਨੂੰ ਪਸੰਦ 3,50,000 3,50,000 ਠੀਕ ਹੈ ਲੋਏ ਦੋਸਤੋ ਨੰਬਰ 4 ਤੇ ਚੈੱਕ ਕਰਾਈਏ ਕੀਮਤ ਤੇ ਡਿਮਾਂਡ 3,50,000 3,50,000 ਟੋਟਲ 4,000 ਦਾ ਸਾਨੂੰ ਉਮੀਦ ਕਰਨਾ ਦੋਸਤੋ ਨੂੰ ਵੀਡੀਓ ਪਸੰਦ ਆਈ ਹੋਵੇ ਹੋਰ ਰਾਣਾ ਸਾਹਿਬ ਵੇਖਣ ਵਾਲੇ ਵਾਸਤੇ ਕੋਈ ਪੈਗਾਮ ਸਾਰੇ ਭਰਾਵਾਂ ਦੀ ਮੁਹੱਬਤ ਦਾ ਭਾਈ ਫਰਾਜ਼ ਸਾਹਿਬ ਬਹੁਤ ਸ਼ੁਕਰੀਆ ਤੇ ਇਨਸ਼ਾਅੱਲਾ ਡੇਟ ਆ ਸਾਲ ਆਸ਼ਰੇ ਨੇ ਤੇ ਉਮੀਦ ਕਰਨਾ ਇਨਸ਼ਾਅੱਲਾ ਭਰਾਵਾਂ ਨੂੰ ਡੇਟ ਪਸੰਦ ਆਉਣਗੇ ਠੀਕ ਹੈ ਇਜਾਜ਼ਤ ਚਾਹੁੰਦੇ ਹਾਂ।